ਸਤਿ ਸ਼੍ਰੀ ਅਕਾਲ ਜੀ, ਮੈਨੂੰ ਫੋਟੋਗ੍ਰਾਫੀ ਦਾ ਸ਼ੌਕ ਆ ਬਾਪੂ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡੀ ਇੱਦਾਂ ਖਲੋਤਿਆਂ ਦੀ ਫੋਟੋ ਖਿੱਚ ਸਕਦੇ ਇੱਦਾਂ? ਅਤੇ ਮੈਂ ਤੁਹਾਡੀ ਇਕੱਠਿਆਂ ਦੀ ਇੱਦਾਂ ਫੋਟੋ ਲੈ ਸਕਾਂ? ਜਦੋਂ ਵੀ ਤੁਸੀਂ ਕਿਸੇ ਵੀ ਬਜ਼ੁਰਗ ਨੂੰ ਅਪਰੋਚ ਕਰਦੇ ਹੋ, ਬੀ ਜੀ ਬਾਪੂ ਜੀ ਨੂੰ ਅਪਰੋਚ ਕਰਦੇ ਹੋ, ਆਈ ਥਿੰਕ ਇਕੁਅਲੀ ਤੁਸੀਂ ਆਪਣੇ ਉਹਨਾਂ ਦੇ ਵਿੱਚ ਦਾਦਾ ਜੀ, ਦਾਦੀ ਜੀ, ਨਾਨਾ ਜੀ, ਨਾਨੀ ਜੀ ਨੂੰ ਦੇਖਦੇ ਦੇਖਦੇ ਹੋ। ਉਹ ਆਪਣੇ ਚ ਵੀ ਆਪਣੇ ਬੇਟੇ, ਪੋਤਾ, ਪੋਤੀ ਦੇਖਦੇ, ਉਹਨਾਂ ਹੀ ਦੇਖਦੇ ਆ ਉਹ। ਬਹੁਤ ਬਹੁਤ ਸਵਾਗਤ ਤੁਹਾਡਾ ਸਭ ਦਾ। ਮੈਂ ਸੁਨੀਲ ਕਟਾਰੀਆ ਔਰ ਮੇਰੇ ਨਾਲ ਨੇ ਸੁਤੇਜ ਸਿੰਘ ਪੰਨੂ। ਸੁਤੇਜ ਸਿੰਘ ਪੰਨੂ ਇਸ ਵੇਲੇ ਬਾਹਰ ਹੋ ਕਿਤੋਂ ਸਾਡੇ ਨਾਲ ਗੱਲਬਾਤ ਕਰ ਰਹੇ ਨੇ। ਅਮਰੀਕਾ ਨੇ, ਕੈਨੇਡਾ ਨੇ ਤਾਂ ਖੁਦ ਦੱਸਣਗੇ, ਪਰ ਸੁਤੇਜ ਪੰਨੂ ਉਹੀ ਸ਼ਖਸ ਨੇ ਜਿਹਨਾਂ ਦੇ ਤੁਸੀਂ ਵੀਡੀਓਜ਼ ਹੁਣੇ ਦੇਖੀਆਂ। ਉਹ ਵੀਡੀਓਜ਼ ਜਿਹੜੀਆਂ ਲਗਾਤਾਰ ਵਾਇਰਲ ਹੋਈਆਂ, ਤਸਵੀਰਾਂ ਖਿੱਚਦੇ ਨੇ ਬਜ਼ੁਰਗਾਂ ਦੀਆਂ, ਫਿਰ ਉਹਨਾਂ ਨੂੰ ਤਸਵੀਰਾਂ ਦਿੰਦੇ ਵੀ ਨੇ ਪ੍ਰਿੰਟ ਕਰਕੇ ਪ੍ਰੋਪਰ। ਸੋ ਇਹ ਸ਼ਖਸ ਕੌਣ ਨੇ, ਇਹ ਕਿਉਂ ਕਰਦੇ ਨੇ ਸਭ, ਔਰ ਹੋਰ ਕੀ ਕੁਛ ਕਰਦੇ ਨੇ ਜ਼ਿੰਦਗੀ ਦੇ ਵਿੱਚ, ਹੈਗੇ ਕਿੱਥੋਂ ਨੇ, ਇਹ ਸਭ ਕੁਝ ਜਾਣਾਂਗੇ ਸੁਤੇਜ ਤੋਂ। ਸੁਤੇਜ, ਬਹੁਤ ਬਹੁਤ ਸਵਾਗਤ ਤੁਹਾਡਾ। ਸਤਿ ਸ਼੍ਰੀ ਅਕਾਲ ਸੁਨੀਲ ਭਾਜੀ, ਥੈਂਕ ਯੂ ਸੋ ਮਚ ਫੋਰ ਹੈਵਿੰਗ ਮੀ ਔਨ ਹੇਅਰ। ਬੋਰਨ ਐਂਡ ਬ੍ਰੌਟ ਅਪ ਇਨ ਜਲੰਧਰ, ਤੇ ਉਸ ਤੋਂ ਬਾਅਦ ਸਕੂਲਿੰਗ ਵੀ ਜਿਹੜੀ ਇਨੀਸ਼ੀਅਲੀ ਸਕੂਲਿੰਗ ਵੀ ਆ, ਉਹ ਵੀ ਜਲੰਧਰ ਦੀ ਸੀਗੀ। ਤੇ ਇਵੈਂਚੁਅਲੀ ਅਸੀਂ ਬੋਰਡਿੰਗ ਸਕੂਲ YPS ਮੋਹਾਲੀ ਦੇ ਵਿੱਚ ਚੱਲ ਗਏ ਸੀਗੇ, ਮੈਂ ਤੇ ਮੇਰਾ ਬ੍ਰਦਰ ਦੋਨੋਂ। ਅਸੀਂ ਉੱਥੇ 4 ਸਾਲ ਸੀਗੇ, ਉਸ ਤੋਂ ਬਾਅਦ ਅਸੀਂ ਮੁੜ ਜਲੰਧਰ ਆ ਗਏ, ਤੇ ਜਲੰਧਰ ਤੋਂ ਬਾਅਦ ਫਿਰ ਉੱਥੇ ਸਕੂਲਿੰਗ ਪਰਸਿਊ ਕੀਤੀ। ਤੁਹਾਨੂੰ ਸਭ ਤੋਂ ਪਹਿਲੀ ਚੀਜ਼ ਜਿਹੜੀ ਸੀ ਇਨਸਪਾਇਰ ਕਰਨ ਵਾਲੀ, ਉਹ ਕਿਹੜੀ ਸੀਗੀ ਜਿਹਨੇ ਤੁਹਾਨੂੰ ਫੋਟੋਗ੍ਰਾਫੀ ਵੱਲ ਤੋਰਿਆ? ਛੋਟੇ ਹੁੰਦੇ ਤੋਂ ਸ਼ੌਕ ਸੀਗਾ ਕਿ ਮੈਂ ਫੋਟੋਗ੍ਰਾਫੀ ਕਰਨੀ ਆ, ਐਂਡ ਘਰੇ ਮੰਮਾ ਮੇਰੇ ਨਾ ਐਲਬਮ ਬਣਾ ਕੇ ਰੱਖਦੇ ਹੁੰਦੇ ਸੀ ਅਲੱਗ ਅਲੱਗ। ਮੇਰੀ ਐਲਬਮ ਹੁੰਦੀ ਸੀ, ਮੇਰੇ ਬ੍ਰਦਰ ਦੀ ਐਲਬਮ ਹੁੰਦੀ ਸੀ, ਸਾਡੇ ਇਕੱਠਿਆਂ ਦੀ ਇੱਕ ਐਲਬਮ ਹੁੰਦੀ ਸੀਗੀ। ਤੇ ਹਮੇਸ਼ਾ ਮੇਰੇ ਪਾਪਾ ਨੂੰ ਸ਼ੌਕ ਸੀਗਾ ਕੋਈ ਵੀ ਲੇਟੈਸਟ ਕੈਮਰਾ ਆਉਣਾ ਉਹਨਾਂ ਨੇ ਲੈ ਆਉਣਾ। ਕਿਤੇ ਨਾ ਕਿਤੇ ਉਹ ਕੈਮਰੇਜ 2009 ਦੇ ਅਰਾਊਂਡ ਉਹ ਮੈਨੂੰ ਇੱਕ ਅਲਮਾਰੀ ਚ ਪਏ ਦੇਖੇ, ਤੇ ਮੈਂ ਉਹ ਅਲਮਾਰੀ ਚੋਂ ਬਾਹਰ ਕੱਢੇ, ਸਾਫ਼ ਵਗੈਰਾ ਕੀਤੇ। ਉਦੋਂ ਯੂਟਿਊਬ ਦਾ ਦੌਰ ਅਜੇ ਸ਼ੁਰੂ ਹੀ ਹੋਇਆ ਸੀਗਾ, ਤੇ ਮੈਂ ਫਿਰ ਯੂਟਿਊਬ ਤੇ ਰਿਸਰਚ ਕਰਨੀ ਸ਼ੁਰੂ ਕਰਤੀ ਫੋਟੋਗ੍ਰਾਫੀ ਬਾਰੇ, ਤੇ ਉਹਨਾਂ ਕੈਮਰਿਆਂ ਦੇ ਨਾਲ ਖੇਡਣਾ ਸ਼ੁਰੂ ਕਰ ਦਿੱਤਾ, ਰਿਕਾਰਡ ਕਰਕੇ ਫੇਸਬੁੱਕ ਤੇ ਅਪਲੋਡ ਕਰ ਦੇਣੀ ਵੀਡੀਓ, ਤੇ ਉਹ ਸਾਰਿਆਂ ਨੇ ਸ਼ੇਅਰ ਕਰਨ ਲੱਗ ਪੈਣੀ। ਸੋ ਕਿਤੇ ਨਾ ਕਿਤੇ ਉਹ ਛੋਟੇ ਹੁੰਦੇ ਤੋਂ ਹੈਬਿਚੁਅਲ ਇਨਵਾਇਰਮੈਂਟ ਦੇ ਨਾਲ, ਆਪਣੇ ਆਸੇ ਪਾਸੇ ਸਰਾਊਂਡਿੰਗ ਦੇ ਨਾਲ, ਆਪਣੇ ਮੰਮਾ ਪਾਪਾ ਦੀ ਦੇਣ ਕਰਕੇ ਕਿ ਉਹਨਾਂ ਨੇ ਸਾਰਾ ਕੁਝ ਡਾਕੂਮੈਂਟ ਕੀਤਾ, ਤੇ ਉਹ ਸਾਡੇ ਮੇਰੇ ਤੇ ਮੇਰੇ ਬ੍ਰਦਰ ਦੇ ਵਿੱਚ ਆ ਗਈ ਕਿ ਅਸੀਂ ਵੀ ਹੁਣ ਇਹੀ ਕਰ ਰਹੇ, ਫੋਟੋ ਵੀਡੀਓ ਦੋਨੋਂ ਜਾਣੇ। ਕਿੱਥੇ ਫੋਟੋ ਫੋਟੋ ਲਾਉਣੀ ਅੱਜ ਇੱਥੇ? ਤੁਹਾਡੀ ਲਾਉਣੀ ਆ ਸਾਰਿਆਂ ਦੀ। ਲਾਲਾ ਕਿਤੇ ਆ ਕੇ ਤੈਨੂੰ ਇੱਥੇ ਫੜਾ ਜੀ ਇੱਕ ਦੀ ਗੱਡੀ ਫੋਟੋ। ਮੈਂ ਤੁਹਾਨੂੰ ਹੁਣੇ ਲਾ ਕੇ ਦੇ ਦੂੰਗਾ, ਕਰ ਲਓ ਦਾੜਾ ਵਗੈਰਾ ਮੁੱਛਾਂ ਐ ਕਰ ਲਓ ਕੈਮਰਾ। ਇਹਦੇ ਪਿੱਛੇ ਮਕਸਦ ਕੀ ਹੁੰਦਾ ਹੈ, ਕੀ ਕੁਝ ਤੁਸੀਂ ਆਵਾਮ ਨੂੰ ਜਾਂ ਦੁਨੀਆ ਨੂੰ ਦੇਣਾ ਚਾਹੁੰਦੇ ਹੋ ਆਪਣੀ ਫੋਟੋਗ੍ਰਾਫੀ, ਆਪਣੀ ਕਲਾ ਦੇ ਰਾਹੀਂ? ਫੋਟੋਗ੍ਰਾਫੀ ਇੱਕ ਮੀਡੀਅਮ ਬਣ ਜਾਂਦਾ ਆ, ਜਿਹੜੀ ਉਹ ਇੱਕ ਇਲੂਜਨਰੀ ਡੁਐਲਿਟੀ ਆ, ਜਿਹੜੀ ਦੁਵੈਸ਼ ਹੁੰਦੀ ਆ ਕਿ ਮੈਂ ਤੇ ਤੁਸੀਂ ਵੱਖਰੇ ਆ, ਉਹਨੂੰ ਖਤਮ ਕਰਨ ਲਈ ਕਿ ਮਤਲਬ ਮੈਂ ਤੁਹਾਡੇ ਨਾਲ ਕਨੈਕਸ਼ਨ ਕਰ ਸਕਾਂ, ਕਿ ਮੈਂ ਤੁਹਾਡੇ ਨਾਲ ਕਨੈਕਟ ਕਰ ਸਕਾਂ ਉਹਨਾਂ ਡੀਪਰ ਲੈਵਲ। ਜਦੋਂ ਮੈਂ ਤੁਹਾਡੇ ਨਾਲ ਗੱਲ ਕਰਾਂ, ਮੈਂ ਪ੍ਰੈਜੈਂਟ ਹੋਵਾਂ, ਹਾਜ਼ਰ ਨਾਜ਼ਰ ਹੋਵਾਂ, ਤਾਂ ਮੇਰੇ ਹੱਥ 'ਚ ਕੈਮਰਾ ਹੁੰਦਾ ਆ, ਮੈਂ ਕਿਸੇ ਨੂੰ ਵੀ ਅਪਰੋਚ ਕਰ ਸਕਦਾ ਕਿ ਪਲੀਜ਼ ਮੈਂ ਤੁਹਾਡੀ ਇੱਕ ਫੋਟੋ ਖਿੱਚ ਸਕਦਾ, ਤੇ ਉਹਨਾਂ ਦੇ ਵੀ ਮਨ 'ਚ ਇੰਸਟੈਂਟ ਇੱਕ ਸਮਾਈਲ ਆ ਜਾਂਦੀ ਆ। ਉਹ ਵੀ ਇੱਕ ਥੋੜਾ ਜਿਹਾ ਉਹਨਾਂ ਦੇ ਵੀ ਜਿਹੜੀ ਕੰਡੀਸ਼ਨਿੰਗ ਹੁੰਦੀ ਹੈ ਇੱਕਦਮ ਹੀ ਕੋਲੈਪਸ ਕਰ ਜਾਂਦੀ ਕਿ ਇਹ ਸਾਡੀ ਫੋਟੋ ਕਿਉਂ ਖਿੱਚਣਾ ਚਾਹੁੰਦਾ। ਉਹ ਇੱਕ ਕਿਉਰਿਓਸਿਟੀ ਪੈਦਾ ਹੁੰਦੀ ਉਹਨਾਂ ਦੇ ਮਾਈਂਡ 'ਚ, ਤੇ ਉਹ ਕਿਉਰਿਓਸਿਟੀ ਦੇ ਨਾਲ ਸਾਡਾ ਦੋਨਾਂ ਦਾ ਇੱਕ ਲਿੰਕ ਬਣ ਜਾਂਦਾ, ਤੇ ਆਈ ਥਿੰਕ ਉਹ ਡਿਵਾਈਨ ਡਿਵਾਈਨ ਮਰਜ ਹੋ ਜਾਂਦਾ ਉਸ ਟਾਈਮ ਦੇ ਵਿੱਚ। ਅਸਲ ਦੇ ਵਿੱਚ ਜਿਹੜਾ ਇੰਸਟਾਗ੍ਰਾਮ ਜਾਂ ਸੋਸ਼ਲ ਮੀਡੀਆ ਵਾਲਾ ਜਿਹੜਾ ਦੌਰ ਹੈ, ਜਿਹਦੇ ਤੇ ਵੀਡੀਓ ਤੁਹਾਡੀਆਂ ਵਾਇਰਲ ਹੋਣੀਆਂ ਸ਼ੁਰੂ ਹੋਈਆਂ ਪਿਛਲੇ ਕੁਝ ਸਾਲਾਂ ਤੋਂ, ਇਹ ਕਦੋਂ ਸਟਾਰਟ ਹੋਇਆ ਸੀਗਾ? 2010 ਦੇ ਵਿੱਚ, ਜਦੋਂ ਮੈਂ ਇਹਨੂੰ ਥੋੜਾ ਜਿਹਾ ਹੋਰ ਸੀਰੀਅਸਲੀ ਪਰਸਪੈਕਟਿਵ ਦੇ ਨਾਲ ਲੈਣਾ ਸ਼ੁਰੂ ਕੀਤਾ, ਕਿ ਮੈਨੂੰ ਇੰਸਟੈਂਟਲੀ ਪਤਾ ਲੱਗਾ ਕਿ ਹਾਂ ਇਹ ਮੇਰੀ ਕਾਲਿੰਗ ਆ। ਉਦੋਂ ਇੱਕ ਵਾਰ ਇੱਕ ਦੌਰ ਜਿਹਾ ਚੱਲਿਆ ਸੀਗਾ ਕਿ ਸਾਰੇ ਕਹਿੰਦੇ ਸੀ ਫਾਈਂਡ ਯੋਰ ਪੈਸ਼ਨ, ਫਾਈਂਡ ਯੋਰ ਕਾਲਿੰਗ। ਇਹ ਉਦੋਂ 2010-11-12 ਦੇ ਵਿੱਚ ਚੱਲਿਆ ਸੀਗਾ, ਤੇ ਉਦੋਂ ਮੈਨੂੰ ਲੱਗਾ ਹੋ ਸਕਦਾ ਹੈ ਮੇਰਾ ਕਾਲਿੰਗ ਹੋਵੇ, ਮੇਰਾ ਪੈਸ਼ਨ ਹੋਵੇ, ਹਨਾ। ਮੈਂ ਦਰਬਾਰ ਸਾਹਿਬ ਗਿਆ, ਤੇ ਉਹਦੀ ਪਰਿਕਰਮਾ ਦੇ ਵਿੱਚ ਜਿਹੜੇ ਸੇਵਾਦਾਰ ਹੁੰਦੇ ਨੇ ਉਹਨਾਂ ਦੀ ਮੈਂ ਇੱਕ ਫੋਟੋ ਖਿੱਚੀ, ਤੇ ਉਹਨਾਂ ਨੇ ਕੁਦਰਤੀ ਮੈਨੂੰ ਆ ਕੇ ਕਿਹਾ ਇਹ ਮੈਨੂੰ ਮਿਲ ਸਕਦੀ ਹੈ ਫੋਟੋ। ਸੋ ਇਹ 2010 ਦੇ ਵਿੱਚ ਗੱਲ ਹੋਈ, ਤੇ ਮੈਂ ਉਦੋਂ ਕਿਹਾ ਕਿ ਮੈਂ ਇਹਨਾਂ ਨਾਲ ਕਿੱਦਾਂ ਸ਼ੇਅਰ ਕਰਾਂ, ਇਹਨਾਂ ਕੋਲ ਈਮੇਲ ਹੋਣੀ ਨੀ ਗੀ, ਉਦੋਂ ਵਟਸਐਪ ਦਾ ਦੌਰ ਇੰਨਾ ਸੀਗਾ ਨੀ, 7 ਵਜੇ ਸੀਗੇ ਕਿਉਂਕਿ ਕੋਈ ਸ਼ੋਪਸ ਨੀ ਖੁੱਲੀ ਸੀਗੀ। ਤੇ ਫਿਰ ਮੈਂ ਬਾਹਰ ਗਿਆ, ਉੱਥੇ ਇੱਕ ਦੁਕਾਨਦਾਰ ਸੀਗੇ, ਤੇ ਟੋਪ ਤੇ ਜਾ ਕੇ ਇੱਕ ਸਟੂਡੀਓ ਸੀਗਾ, ਫਿਰ ਮੈਂ ਉਹਨਾਂ ਨੂੰ ਕਿਹਾ ਕਿ ਤੁਸੀਂ ਪਲੀਜ਼ ਇਹ ਖੋਲ ਸਕਦੇ, ਮੈਂ ਇੱਕ ਨਿੱਕਾ ਜਿਹਾ ਪ੍ਰਿੰਟ ਚਾਹੁੰਦਾ ਤੁਹਾਡੇ ਤੋਂ। ਤੇ ਫਿਰ ਉਹਨਾਂ ਨੇ ਪ੍ਰਿੰਟ ਕਰਕੇ ਇਹ, ਮੈਂ ਪ੍ਰਿੰਟ ਕਰਕੇ ਵਾਪਸ ਉੱਥੇ ਦਰਬਾਰ ਸਾਹਿਬ ਗਿਆ, ਉਦੋਂ ਉਹਨਾਂ ਦੀ ਭਾਈ ਸਾਹਿਬ ਦੀ ਡਿਊਟੀ ਚੇਂਜ ਹੋ ਸਕੀ ਸੀਗੀ,
ਤੇ ਫਿਰ ਮੈਂ ਉਹਨਾਂ ਨੂੰ ਕਮਰਿਆਂ 'ਚ ਜਾ ਕੇ ਲੱਭਿਆ ਤੇ ਜਦੋਂ ਜਾ ਕੇ ਉਹਨਾਂ ਨੂੰ ਫੋਟੋ ਦਿੱਤੀ ਤੇ ਉਹ ਕਾਫੀ ਇਮੋਸ਼ਨਲ ਹੋ ਗਏ ਕਿਉਂਕਿ ਉਹਨਾਂ ਨੂੰ ਲੱਗਾ ਕਿ ਐਟ ਅ ਪੁਆਇੰਟ ਕਿ ਉਹ ਫੋਟੋ ਉਹਨਾਂ ਨੂੰ ਨਹੀਂ ਮਿਲਣੇ ਤੇ ਮੈਨੂੰ ਉਦੋਂ ਰਿਅਲਾਈਜ਼ ਹੋਇਆ ਕਿ ਇਹ ਇੱਕ ਡੀਪਰ ਪਰਪਸ ਹੈ ਇਹਦੇ ਵਿੱਚ ਕਿ ਆਪਾਂ ਕਿਸੇ ਨਾਲ ਵੀ ਕਨੈਕਟ ਕਰ ਸਕਦੇ ਹਾਂ ਯੂ ਨੋ ਉਹਨਾਂ ਨਾਲ ਇਮੋਸ਼ਨਲੀ ਤੁਸੀਂ ਇੰਸਟੈਂਟਲੀ ਕਨੈਕਟ ਕਰ ਸਕਦੇ ਹੋ ਏਦਾਂ ਫੋਟੋ ਖਿੱਚਣਾ ਤੁਹਾਡੀ ਵੈਰੀ ਗੁੱਡ ਵੈਰੀ ਗੁੱਡ ਜਦੋਂ ਅਸੀਂ ਬਜ਼ੁਰਗਾਂ ਨੂੰ ਦੇਖ ਰਹੇ ਹਾਂ ਤਾਂ ਬਜ਼ੁਰਗ ਹੀ ਜ਼ਿਆਦਾਤਰ ਕਿਉਂ ਹੋਰ ਉਮਰ ਵਰਗ ਦੇ ਕਿਉਂ ਨਹੀਂ ਸਾਨੂੰ ਨਜ਼ਰ ਆਏ ਤੁਹਾਡੇ ਕੈਮਰੇ ਦੇ ਰਾਹੀਂ ਜਦੋਂ ਬਾਹਰ ਟਰੈਵਲ ਕਰਦਾ ਜਦੋਂ ਮਤਲਬ ਮੈਨੂੰ 2013 ਦੇ ਵਿੱਚ ਮੈਂ ਇੱਥੇ ਮੂਵ ਹੋ ਗਿਆ ਸੈਟਲ ਵੈਨਕੂਵਰ ਦੇ ਵਿੱਚ ਯੂ ਨੋ ਸੋ ਮੈਂ ਜਦੋਂ ਇੱਥੇ ਮੂਵ ਹੋਇਆ ਮੈਨੂੰ ਆਪਣੇ ਨਾਨਾ ਜੀ ਜਾਂ ਨਾਨੀ ਜੀ ਮੈਨੂੰ ਆਪਣੇ ਨਾਨੀ ਜੀ ਬੀ ਜੀ ਬਾਪੂ ਜੀ ਦੇ ਨਾਲ ਜਿਹੜਾ ਇੱਕ ਉਹ ਰਿਲੇਸ਼ਨ ਸੀਗਾ ਮੈਂ ਇੰਨਾ ਰਿਮੋਟਲੀ ਉਹਨਾਂ ਨੂੰ ਮਿਲ ਨਹੀਂ ਸਕਿਆ ਜ਼ਿਆਦਾ ਸੋ ਮੇਰੇ ਉਹ ਮਨ 'ਚ ਇੱਕ ਪਰਸਨਲ ਸੀਗਾ ਕਿ ਮੈਂ ਜਿੱਥੇ ਵੀ ਜਾਵਾਂ ਮੈਂ ਉੱਥੇ ਇੱਕ ਵਾਰ ਉਹਨਾਂ ਦੀ ਜਿਹੜੀ ਉਹ ਐਸੈਂਸ ਆ ਉਹ ਫੀਲ ਕਰ ਸਕਾਂ ਮੇਰੇ ਨਾਨਾ ਜੀ ਕਾਫੀ ਸਾਲ ਪਹਿਲਾਂ 98 'ਚ ਹੀ ਲਾਈਕ ਹੀ ਹੈਡ ਟੂ ਲੀਵ ਅਸ ਫਿਜ਼ੀਕਲੀ ਐਂਡ ਦੈਨ ਆਫਟਰ ਦੈਟ ਮਾਈ ਜਿਹੜੇ ਪਾਪਾ ਜੀ ਸੀਗੇ ਉਹ 2 ਸਾਲ ਪਹਿਲਾਂ ਦਾਦਾ ਜੀ ਉਹ 2 ਸਾਲ ਪਹਿਲਾਂ ਫਿਜ਼ੀਕਲੀ ਸਾਨੂੰ ਛੱਡ ਕੇ ਚਲ ਗਏ ਤੇ ਉਹ ਕਿਤੇ ਨਾ ਕਿਤੇ ਮੇਰੇ ਅੰਦਰੋਂ ਫੁਰਨਾ ਆਉਂਦਾ ਆ ਕਿ ਮੈਂ ਜਾ ਕੇ ਮਿਲਾਂ ਮੈਂ ਉਹਨਾਂ ਦੇ ਉਹਨਾਂ ਨਾਲ ਹੱਥ ਮਿਲਾਵਾਂ ਉਹਨਾਂ ਨੂੰ ਜੱਫੀ ਪਾਵਾਂ ਉਹਨਾਂ ਦਾ ਆਸ਼ੀਰਵਾਦ ਲਵਾਂ ਤਾਂ ਕਿ ਉਹ ਨਿੱਘ ਮੈਨੂੰ ਮਹਿਸੂਸ ਹੋ ਸਕੇ ਤੇ ਜਿੰਨਾ ਨਿੱਘ ਆਪਾਂ ਜਦੋਂ ਉਹਨਾਂ ਨੂੰ ਅਪਰੋਚ ਕਰਦੇ ਹਾਂ ਆਪਾਂ ਫੀਲ ਕਰਦੇ ਉਨਾ ਹੀ ਨਿੱਘ ਉਹ ਵੀ ਅਪਰੋਚ ਕਰਦੇ ਜੇ ਆਪਾਂ ਉਹਨਾਂ 'ਚ ਆਪਣੇ ਦਾਦਾ ਦਾਦਾ ਆਪਣੇ ਦਾਦਾ ਦਾਦੀ ਨਾਨਾ ਨਾਨੀ ਦੇਖਦੇ ਹਾਂ ਤੇ ਉਹ ਆਪਣੇ 'ਚ ਵੀ ਆਪਣੇ ਬੇਟੇ ਪੋਤਾ ਪੋਤੀ ਦੇਖਦੇ ਉਹਨਾਂ ਹੀ ਦੇਖਦੇ ਆ ਉਹ ਕੋਈ ਐਸੇ ਬਜ਼ੁਰਗ ਜਿਨ੍ਹਾਂ ਦੀ ਤੁਹਾਨੂੰ ਕਈ ਕੋਈ ਗੱਲ ਜਾਂ ਪਲ ਯਾਦ ਹੋਵੇ ਉਹ ਤੁਹਾਨੂੰ ਅੱਜ ਵੀ ਤੁਹਾਡੇ ਦਿਲ ਵਿੱਚ ਵੱਸਦਾ ਹੋਵੇ ਇੱਕ ਬਾਪੂ ਜੀ ਸੀਗੇ ਜਿਹੜੇ ਮੈਨੂੰ ਦਰਬਾਰ ਸਾਹਿਬ ਦੇ ਲੰਗਰ ਹਾਲ ਦੇ ਬਾਹਰ ਮਿਲੇ ਸੀਗੇ ਤੇ ਉਹਨਾਂ ਨੂੰ ਮੈਂ ਪੁੱਛਿਆ ਕਿ ਜੇ ਮੈਂ ਉਹਨਾਂ ਦੀ ਫੋਟੋ ਲੈ ਸਕਦਾ ਤੇ ਉਹਨਾਂ ਨੇ ਇੰਸਟੈਂਟਲੀ ਯੈਸ ਕਹਿਤੀ ਤੇ ਜਦੋਂ ਉਹਨਾਂ ਦੀ ਫੋਟੋ ਲਈ ਉਹਨਾਂ ਨੇ ਕਿਹਾ ਦੱਸੋ ਮੈਂ ਕਿੱਥੇ ਖੜਾ ਤੇ ਉਹ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਇਹ ਮੈਨੂੰ ਕਿਸੇ ਤਰੀਕੇ ਨਾਲ ਫੋਟੋ ਮਿਲ ਸਕਦੀ ਆ ਉਹਨਾਂ ਨੂੰ ਨੀ ਪਤਾ ਸੀਗਾ ਕਿ ਮੇਰੇ ਕੋਲ ਇੱਕ ਛੋਟਾ ਪ੍ਰਿੰਟਰ ਆ ਤੇ ਮੈਂ ਉਹਨਾਂ ਨੂੰ ਪ੍ਰਿੰਟ ਕਰਕੇ ਦੇਣੀ ਆ ਜਿਹੜੀ ਉਹ ਤੋਂ ਬਾਅਦ ਉਹਨਾਂ ਨੇ ਗੱਲ ਕਹੀ ਉਹਨਾਂ ਨੇ ਕਿਹਾ ਮੇਰੀ ਆਉਣ ਵਾਲੀ ਜਨਰੇਸ਼ਨ ਮੇਰੀ ਆਉਣ ਵਾਲੀ ਪੀੜ੍ਹੀ ਇਹ ਫੋਟੋ ਦੇਖੂਗੀ ਮੈਂ ਉਹਨਾਂ ਨੂੰ ਦੱਸੂਗਾ ਜਾ ਕੇ ਕਿ ਇੱਕ ਮੈਨੂੰ ਬਾਹਰ ਫੋਟੋਗ੍ਰਾਫਰ ਮਿਲਿਆ ਸੀ ਉਹਨੇ ਬੜੀ ਸ਼ੌਕ ਨਾਲ ਫੋਟੋ ਖਿੱਚੀ ਸੀ ਮੇਰੀ ਤੇ ਉਹ ਬੜੀ ਮੇਰੇ ਮਨ 'ਚ ਇੱਕ ਗੂੜੀ ਕਹਿ ਲਓ ਇੱਕ ਹੋਰ ਇੰਪੈਕਟ ਪਾ ਕੇ ਗਈ ਨਿਕਲ ਨਹੀਂ ਸਕਦੀ ਇਹਦੇ ਵਿੱਚੋਂ ਮੈਂ ਨਹੀਂ ਯਾਦਗਰੀ ਤਾਂ ਰਹੇਗੀ ਫਿਰ ਵੀ ਕਿਸੇ ਬੰਦੇ ਨੇ ਮੈਂ ਬੁਲਾ ਕੇ ਫੋਟੋ ਉਤਾਰੀ ਸੀ ਬਟ ਬੱਚੇ ਵੀ ਦੇਖਣਗੇ ਹਲੋ ਬਾਪੂ ਜੀ ਬਾਏ